ਬਾਜੇ ਕੌਮ ਵੱਲੋਂ ਭਾਈ ਨੋਬਲਜੀਤ ਸਿੰਘ ਹੋਣਾ ਵੱਲੋਂ ਭਾਈ ਮਨਜੀਤ ਸਿੰਘ ਹੋਣਾ ਵੱਲੋਂ ਬੜੀ ਅੱਛੀ ਐਫਰਟ ਕੀਤੀ ਗਈ ਹੈ ਕਿ ਜਿਹੜਾ ਕੌਨਸਟੀਟਿਊਸ਼ਨ ਹੈ ਜਿਹਦਾ 74ਵੀਂ ਵਰ੍ਹੇਗੰਢ ਦਿੱਲੀ ਮਨਾ ਰਹੀ ਹੈ ਉਹਦਾ ਸਿੱਖਾਂ ਨਾਲ ਸੰਬੰਧ ਕੀ ਹੈਗਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ 26 ਜਨਵਰੀ 1950 ਨੂੰ ਜਦੋਂ ਸੰਵਿਧਾਨ ਨੂੰ ਜਦੋਂ ਲਾਗੂ ਕੀਤਾ ਸੀ ਅਤੇ ਜਿਹੜੀ ਇੱਥੇ ਅੱਜ ਕਾਬਜ਼ ਜਮਾਤ ਹੈ RSS ਉਹਨੇ ਇਸ ਸੰਵਿਧਾਨ ਨੂੰ ਰਿਜੈਕਟ ਕਰ ਦਿੱਤਾ ਸੀ। ਉਹ ਕਹਿੰਦੀ ਸੀ ਇਹ ਸੰਵਿਧਾਨ ਅਸੀਂ ਨਹੀਂ ਮੰਨਦੇ, ਸਾਡਾ ਅਸਲ ਸੰਵਿਧਾਨ ਮਨੁਸਮ੍ਰਿਤੀ ਹੈ। ਅਤੇ ਤੁਸੀਂ ਦੇਖਿਆ ਕਿ 2023 ਦੇ ਵਿੱਚ ਉਹਨਾਂ ਨੇ ਸੰਵਿਧਾਨ ਰੱਦ ਕਰ ਦਿੱਤਾ, ਉਹਨਾਂ ਨੇ ਨਵੀਂ ITC ਲੈ ਕੇ ਆਏ ਨੇ, ਨਵੀਂ CRPC ਆ ਗਈ ਹੈ, ਨਵਾਂ ਐਵੀਡੈਂਸ ਐਕਟ ਆ ਗਿਆ। ਅਤੇ ਇਹ ਜਿਹੜਾ ਵਕੀਲ ਸਾਹਿਬ ਨੇ ਬੇਅਰ ਐਕਟ ਤੁਹਾਨੂੰ ਦੱਸਿਆ ਉਹ ਵੀ ਹੁਣ ਪ੍ਰੈਣਾ ਹੋ ਗਿਆ, ਉਹਦੇ ਜਗ੍ਹਾ ਭਾਰਤ ਵਰਡ ਆ ਗਿਆ। ਇਹ ਸਾਰਾ ਕੁਝ ਜਿਹੜਾ ਉਹ ਰਾਜ ਸੱਤਾ ਦਾ ਕਮਾਲ ਹੈ। ਸਾਡੀ ਸਿੱਖਾਂ ਦੀ ਇਹ ਟ੍ਰੈਜਡੀ ਹੈ ਕਿ ਪਿਛਲੇ 75-76 ਸਾਲ ਤੋਂ ਅਸੀਂ ਇਹ ਵੇਖਿਆ ਹੀ ਨਹੀਂ ਹੈਗਾ ਕਿ ਸਾਡਾ ਇਹਦੇ 'ਚ ਨਫਾ ਨੁਕਸਾਨ ਕੀ ਹੈ। ਅੱਜ ਜਿਹੜੀ RSS ਦੇਸ਼ ਵਿੱਚ ਕ੍ਰਿਸ਼ਨਸ ਦੇ ਖਿਲਾਫ਼, ਮੁਸਲਿਮ ਦੇ ਖਿਲਾਫ਼, ਉਹਨਾਂ ਨੂੰ ਡਰ ਹੈ ਕਿ ਜਿਹੜਾ ਹਿੰਦੂ ਹੈ ਉਹ ਕ੍ਰਿਸ਼ਨ ਕਨਵਰਟ ਨਾ ਹੋ ਜਾਏ, ਉਹ ਮੁਸਲਿਮ ਕਨਵਰਟ ਨਾ ਹੋ ਜਾਏ। ਐਂਟੀ ਕਨਵਰਸ਼ਨ ਲਾਅ ਲੈ ਕੇ ਆ ਰਹੀ ਹੈ, ਧਰਮ ਪਰਿਵਰਤਨ ਦੇ ਖਿਲਾਫ਼ ਬਿੱਲ ਲੈ ਕੇ ਆ ਰਹੀ ਹੈ। ਪਰ ਸਾਡੇ ਸਿੱਖਾਂ ਨੇ ਅਜੇ ਤੱਕ ਦੁਨੀਆ ਦੇ ਕਿਸੇ ਪਲੇਟਫਾਰਮ ਨੂੰ ਇਹ ਨਹੀਂ ਦੱਸਿਆ ਕਿ ਇਸ ਕਾਨੂੰਨ ਰਾਹੀਂ, Article 25 ਰਾਹੀਂ 2 ਕਰੋੜ ਤੋਂ ਵੱਧ ਸਿੱਖਾਂ ਨੂੰ, ਜੈਨੀਆਂ ਅਤੇ ਹਿੰਦੂਆਂ ਨੂੰ ਇੱਥੋਂ ਦੇ ਹਿੰਦੂ ਨੇ ਹਿੰਦੂ 'ਚ ਕਨਵਰਟ ਕਰ ਦਿੱਤਾ। ਇੱਥੋਂ ਦਾ ਜਿਹੜਾ ਕਾਨੂੰਨ ਹੈ, ਹੁਣ ਇੱਥੇ UAP ਅਤੇ NSA ਦੀ ਵੀ ਬੋਰਡ ਲੱਗੇ ਹੋਏ ਨੇ। ਮੈਂ ਦੱਸਣਾ ਚਾਹੁੰਦਾ ਹਾਂ ਕਿ ਹੁਣੇ 22 ਤਰੀਕ ਨੂੰ ਇੱਥੋਂ ਦੀ ਦਿੱਲੀ ਦੀ ਹਕੂਮਤ ਨੇ ਅਯੁੱਧਿਆ ਦੇ ਵਿੱਚ ਬਾਬਰੀ ਮਸਜਿਦ ਨੂੰ ਸ਼ਹੀਦ ਕਰਕੇ ਉੱਥੇ ਇਹਨਾਂ ਨੇ ਰਾਮ ਮੰਦਿਰ ਦਾ ਨਿਰਮਾਣ ਕੀਤਾ। ਉੱਥੇ ਸੁਪਰੀਮ ਕੋਰਟ ਦੀ ਇਹ ਪਲੀ ਹੈ ਕਿ ਸਾਡੇ ਕੋਲ ਇਤਿਹਾਸਿਕ ਸਰੋਤ ਨੇ, ਅੱਜ ਤੋਂ 400-500 ਸਾਲ ਪਹਿਲਾਂ ਬਾਬਰ ਨੇ ਇਸ ਜਗ੍ਹਾ 'ਤੇ ਆ ਕੇ ਜਿਹੜਾ ਵਾ ਉਹਨੂੰ ਢਾਇਆ ਹੈਗਾ ਮੰਦਿਰ ਨੂੰ, ਫਿਰ ਉੱਥੇ ਬਾਬਰੀ ਮਸਜਿਦ ਬਣਾਈ ਹੈ। ਇੱਥੇ ਮੈਂ ਸਿੱਖਾਂ ਨੂੰ ਡਿਸਕਸ ਕਰਨਾ ਚਾਹੁੰਦਾ ਹਾਂ ਕਿ ਇੱਕ 1846 ਦੇ ਵਿੱਚ ਮਾਰਚ ਵਿੱਚ ਟ੍ਰੀਟੀ ਆਫ ਲਾਹੌਰ ਹੋਈ ਸੀ। ਇਹ ਟ੍ਰੀਟੀ ਖਾਲਸਾ ਦਰਬਾਰ ਅਤੇ ਅੰਗਰੇਜ਼ਾਂ ਦੇ ਵਿਚਾਲੇ ਹੋਈ ਸੀ। ਇਸ ਟ੍ਰੀਟੀ ਰਾਹੀਂ ਅੰਗਰੇਜ਼ ਨੇ ਇਹ ਕਿਹਾ ਸੀ ਕਿ ਜਦੋਂ ਸਿੱਖਾਂ ਦਾ ਮਹਾਰਾਜਾ ਦਲੀਪ ਸਿੰਘ ਬਾਲਕ ਹੋ ਜਾਊਗਾ, ਅੱਜ ਅਸੀਂ ਇਹਨਾਂ ਦੀਆਂ ਪਾਵਰ ਜਿਹੜੀਆਂ ਸਸਪੈਂਡ ਕਰਦੇ ਹਾਂ, ਜਦੋਂ ਇਹ ਬਾਲਕ ਹੋ ਜਾਊਗਾ ਅਸੀਂ ਇਹ ਰਾਜ ਰੀਸਟੋਰ ਕਰਾਂਗੇ। ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਅੰਗਰੇਜ਼ ਨੇ ਪੂਰੇ ਹਿੰਦੁਸਤਾਨ ਨੂੰ ਜਿੱਤਿਆ, ਇਕੱਲਾ ਪੰਜਾਬ ਸੀ ਜਿਹਨੂੰ ਆਖਰ ਦੇ ਵਿੱਚ ਉਹਨਾਂ ਨੇ ਇਹਦੀਆਂ ਪਾਵਰ ਸਸਪੈਂਡ ਕੀਤੀਆਂ ਨੇ, ਜਿੱਤਿਆ ਨਹੀਂ ਹੈਗਾ। ਅਤੇ ਜੇ ਅੱਜ ਤੋਂ ਇਹ 400-500 ਸਾਲ ਪੁਰਾਣੇ ਇਤਿਹਾਸ ਦੇ ਬਾਬਰ ਨੂੰ ਕੋਟ ਕਰਕੇ ਉੱਥੇ ਮੰਦਿਰ ਬਣਾਇਆ ਜਾ ਸਕਦਾ, ਅਤੇ ਫਿਰ ਇਹ ਜਿਹੜੀ ਹਿਸਟੋਰੀਕਲ ਟ੍ਰੀਟੀ ਹੈ ਜਿੱਥੇ ਕਿ ਅੰਗਰੇਜ਼ ਨੇ ਹਿੰਦੂ ਨੇ ਸਿੱਖਾਂ ਨਾਲ ਧੋਖਾ ਕੀਤਾ 1947 ਦੇ ਵਿੱਚ, ਸਾਡੇ ਸਿੱਖਾਂ ਦੀ ਸਮੱਸਿਆ ਰਹੀ ਹੈ ਕਿ ਜਦੋਂ ਮਹਾਰਾਜਾ ਦਲੀਪ ਸਿੰਘ ਨੇ ਬਾਲਕ ਹੋਣਾ ਸੀ, ਅੰਗਰੇਜ਼ ਨੇ ਧੋਖੇ ਨਾਲ ਸਾਡੇ ਨਾਬਾਲਗ ਪਾਤਸ਼ਾਹ ਨੂੰ ਉਹ ਲੰਡਨ ਲੈ ਗਏ ਨੇ, ਜਿੱਥੇ ਲਿਜਾ ਕੇ ਉਹਨੂੰ ਕ੍ਰਿਸ਼ਨ ਕਨਵਰਟ ਕਰ ਦਿੱਤਾ। ਉਸ ਤੋਂ ਬਾਅਦ ਜਿਹੜੀ ਮਹਾਰਾਜਾ ਰਣਜੀਤ ਸਿੰਘ ਦੀ ਲਾਸਟ ਡੋਟਰ ਸੀ ਮਹਾਰਾਣੀ ਭਾਵਾ, ਮੈਂ ਲਾਹੌਰ ਪਿਛਲੇ ਅਕਤੂਬਰ 'ਚ ਜਾ ਕੇ ਆਇਆ, ਉੱਥੇ ਉਹਦੀ ਯਾਦਗਾਰ ਬਣੀ ਹੋਈ ਹੈ। ਉਹਨੇ ਵੀ ਕਲੇਮ ਨਹੀਂ ਕੀਤਾ ਔਰ ਸਿੱਖਾਂ ਨੇ ਵੀ ਕਲੇਮ ਨਹੀਂ ਕੀਤਾ ਹੈਗਾ। ਅਤੇ ਜਿਹੜੀ ਕਾਨੂੰਨ ਦੀ ਗੱਲ ਹੈ, ਜਿਹੜੀ ਵਕੀਲ ਸਾਹਿਬ ਨੇ ਇੱਥੇ ਕੌਨਸਟੀਟਿਊਸ਼ਨ ਨੂੰ ਸਮਝਾਇਆ, ਇੱਥੇ ਇੱਕ ਫਰਕ ਹੈ ਸਾਡਾ। ਜਿਹੜਾ ਇੱਥੋਂ ਦਾ ਕੌਨਸਟੀਟਿਊਸ਼ਨ ਹੈ ਉਹ ਡੈਮੋਕ੍ਰੇਸੀ 'ਤੇ ਖੜ੍ਹਾ ਹੈ। ਅਤੇ ਗੁਰਬਾਣੀ ਜਿਹੜੀ ਸਿੱਖ ਸਿਧਾਂਤ ਹੈ ਉਹ ਲੋਕਤੰਤਰ ਦੇ ਹੱਕ 'ਚ ਨਹੀਂ ਹੈਗਾ। ਸਾਡੇ ਗੁਰੂ ਨੇ ਸਾਨੂੰ ਪੰਚ ਪ੍ਰਧਾਨ ਦਾ ਸਿਧਾਂਤ ਦਿੱਤਾ, ਸਾਨੂੰ ਇਲੈਕਸ਼ਨ ਦਾ ਸਿਧਾਂਤ ਨਹੀਂ ਦਿੱਤਾ, ਸਾਨੂੰ ਸਿਲੈਕਸ਼ਨ ਦਾ ਸਿਧਾਂਤ ਦਿੱਤਾ ਹੈਗਾ। ਅਤੇ ਇੱਕ ਬੜੇ
ਵੱਡੇ ਸ਼ਡਿਊਲ ਕਾਸਟ ਲੀਡਰ ਹੋਏ ਨੇ ਰੋਪੜ ਤੋਂ, ਜਿਹਨਾਂ ਨੇ ਪੂਰੇ ਹਿੰਦੁਸਤਾਨ ਨੂੰ ਵੀ ਲੀਡ ਕੀਤਾ, ਬਾਪੂ ਕਾਂਸ਼ੀ ਰਾਮ ਜੀ, ਜਿਹੜੀ ਵਕੀਲ ਸਾਹਿਬ ਕਹਿੰਦੇ ਨੇ ਕਿ ਸੰਵਿਧਾਨ ਨਹੀਂ ਹੈਗਾ, ਉਹਨਾਂ ਨੇ ਪੂਰੀ ਦੁਨੀਆ ਨੂੰ ਦੱਸਿਆ ਕਿ ਜਿਹੜਾ ਮੇਰਾ ਸੰਵਿਧਾਨ ਹੈ ਉਹ ਗੁਰੂ ਗ੍ਰੰਥ ਸਾਹਿਬ ਹੈ, ਇਲੈਕਸ਼ਨ ਮੈਨੀਫੈਸਟੋ। ਜਿਹੜਾ ਸੰਵਿਧਾਨ ਹੈ ਸਿੱਖਾਂ ਦਾ ਬਹੁਤ ਕਲੀਅਰ ਹੈ, ਸਿੱਖਾਂ ਦਾ ਸੰਵਿਧਾਨ ਗੁਰੂ ਗ੍ਰੰਥ ਸਾਹਿਬ ਹੈ, ਸਾਨੂੰ ਹੋਰ ਇੱਧਰ ਉੱਧਰ ਦੀਆਂ ਚੀਜ਼ਾਂ ਦੀ ਲੋੜ ਨਹੀਂ ਹੈਗੀ। ਅਤੇ ਜਿਹੜੀ ਕਾਨੂੰਨ ਦੀ ਵਕੀਲ ਸਾਹਿਬ ਤੁਸੀਂ ਗੱਲ ਕੀਤੀ ਹੈ ਆਰਟੀਕਲ 21, ਉਹ ਕਹਿੰਦਾ ਹੈ ਹਿੰਦੁਸਤਾਨ ਦਾ ਜਿਹੜਾ ਫੰਡਾਮੈਂਟਲ ਰਾਈਟ ਆ, ਮੌਲਿਕ ਅਧਿਕਾਰ ਹੈ, ਕਿ ਕਿਸੇ ਬੰਦੇ ਨੂੰ ਵੀ ਕਾਨੂੰਨੀ ਪ੍ਰਕਿਰਿਆ ਤੋਂ ਬਿਨਾਂ ਮਾਰਿਆ ਨਹੀਂ ਜਾ ਸਕਦਾ, ਕਿਉਂਕਿ ਇਹ ਨੌਨ ਪੰਜਾਬ ਸਟੇਟ ਦੇ ਨੇ। ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਹੈ ਕਿ ਇੰਡੀਅਨ ਸਟੇਟ ਨੇ ਇੱਥੋਂ ਦੀ ਪਾਰਲੀਮੈਂਟ, ਸੁਪਰੀਮ ਕੋਰਟ ਔਰ ਦਿੱਲੀ ਦੀ ਹਾਈ ਕੋਰਟ 'ਤੇ ਹਿੱਕ 'ਤੇ 5000 ਸਿੱਖ ਨੂੰ, ਜਿਵੇਂ ਨਾਜ਼ੀਜ਼ ਨੇ ਜਿਊਜ਼ ਨੂੰ ਲਾਈਵ ਬਰਨਿੰਗ ਕੀਤੀ ਹੈ, ਜਿਉਂਦੇ ਫੂਕਿਆ, ਉਵੇਂ ਸਿੱਖਾਂ ਨੂੰ ਫੂਕਿਆ ਗਿਆ। ਔਰ 11-12 ਸਟੇਟਾਂ ਦੇ ਵਿੱਚ 20-25 ਹਜ਼ਾਰ ਸਿੱਖ ਨੂੰ ਜਿਉਂਦੇ ਅੱਗ ਲਾ ਕੇ ਫੂਕਿਆ ਗਿਆ, ਪਰ ਕਿਸੇ ਵੀ ਹਾਈ ਕੋਰਟ, ਕਿਸੇ ਸੁਪਰੀਮ ਕੋਰਟ 'ਚ ਜ਼ਰੂਰਤ ਨਹੀਂ ਪਈ ਕਿ ਉਹਦਾ ਸਿਉ ਮੋਟੋ ਲਿਆ ਜਾਏ। ਸਾਡਾ 20-25 ਹਜ਼ਾਰ ਬੰਦਾ ਹੈ, ਇੰਡੀਅਨ ਸਟੇਟ ਨੇ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਇਸ ਧਰਤੀ 'ਤੇ ਮਾਰਿਆ ਹੈ। ਹੁਣ ਤੁਸੀਂ ਵੇਖਿਆ ਹੋਣਾ ਪਿਛਲੇ ਮਹੀਨੇ ਗੱਲ ਚੱਲ ਰਹੀ ਹੈ, ਭਾਈ ਸਾਡੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਭਾਈ ਗੁਰਦੀਪ ਸਿੰਘ ਕੌਂਕੇ, ਤੁਸੀਂ ਦੁਨੀਆ ਦੇ ਕਿਸੇ ਕੋਰਨਰ 'ਚ ਨਹੀਂ ਦੇਖਿਆ ਹੋਣਾ, ਤੁਸੀਂ ਦੱਸ ਸਕਦੇ ਹੋ ਕਿ ਈਸਾਈਆਂ ਦੇ ਪੋਪ ਨੂੰ ਕਦੇ ਕਿਸੇ ਦੇਸ਼ ਦੀ ਪੁਲਿਸ ਨੇ ਝੂਠੇ ਪੁਲਿਸ ਮੁਕਾਬਲੇ 'ਚ ਮਾਰਿਆ ਹੋਏ? ਕਦੇ ਤੁਸੀਂ ਸੁਣਿਆ ਕਿ ਖਲੀਫੇ ਨੂੰ ਕਿਸੇ ਮੁਸਲਿਮ ਦੇਸ਼ ਦੀ ਪੁਲਿਸ ਨੇ ਝੂਠੇ ਪੁਲਿਸ ਮੁਕਾਬਲੇ 'ਚ ਮਾਰਿਆ? ਤੁਸੀਂ ਹਿੰਦੁਸਤਾਨ 'ਚ ਕਦੇ ਸੁਣਿਆ ਕਿ ਕੋਈ ਸ਼ੰਕਰਚਾਰੀਆ ਕਿਸੇ ਨੇ ਝੂਠੇ ਪੁਲਿਸ ਮੁਕਾਬਲੇ 'ਚ ਮਾਰਿਆ? ਪਰ ਇੱਥੋਂ ਦੀ ਇੰਡੀਅਨ ਸਟੇਟ ਨੇ, ਸਾਡੇ ਜਿਹੜੇ ਸਰਵਉੱਚ ਸੰਸਥਾ ਦੇ ਮੁਖੀ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਭਾਈ ਗੁਰਦੀਪ ਸਿੰਘ ਕੌਂਕੇ ਨੂੰ ਝੂਠੇ ਪੁਲਿਸ ਮੁਕਾਬਲੇ 'ਚ ਮਾਰਿਆ। 1992 ਦਾ ਇਨਕਾਊਂਟਰ ਹੈ, ਅੱਜ ਤੁਸੀਂ ਵੇਖੋ ਕਿ 32 ਸਾਲ ਹੋ ਗਏ ਨੇ, ਅਖਬਾਰਾਂ 'ਚ ਰੌਲਾ ਵੀ ਪੈ ਰਿਹਾ, ਕਿਸੇ ਚੀਫ ਮਿਨਿਸਟਰ ਨੇ, ਕਿਸੇ ਹਾਈ ਕੋਰਟ ਦੇ ਜੱਜ ਨੇ, ਕਿਸੇ ਸੁਪਰੀਮ ਕੋਰਟ ਦੇ ਜੱਜ ਨੇ ਅਜੇ ਤੱਕ ਸਿਉ ਮੋਟੋ ਨਹੀਂ ਲਿਆ। ਅਜੇ ਸਿੱਖਾਂ ਨੇ ਇਹ ਵੀ ਸਵਾਲ ਨਹੀਂ ਕੀਤਾ ਕਿ ਸਾਡੇ 2 ਮੈਂਬਰ ਪਾਰਲੀਮੈਂਟ, ਭਾਈ ਗੁਰਮੀਤ ਸਿੰਘ ਖੁੱਡੀਆ, ਬੀਬੀ ਬਿਮਲ ਕੌਰ ਖਾਲਸਾ, ਉਹਨਾਂ ਨੂੰ ਵੀ ਇੱਥੋਂ ਦੀ ਇੰਡੀਅਨ ਸਟੇਟ ਨੇ ਝੂਠੇ ਪੁਲਿਸ ਮੁਕਾਬਲੇ 'ਚ ਮਾਰਿਆ। ਇਹ ਜਿਹੜਾ ਕਾਨੂੰਨ ਹੈ ਹਿੰਦੁਸਤਾਨ ਦਾ, ਇਹ ਜਿਹੜੀਆਂ ਡਿਸਕਸ਼ਨਸ ਨੇ, ਮੈਂ ਤਾਂ ਕਹਿਣਾ ਚਾਹੁੰਦਾ ਕਿ ਕਿਉਂਕਿ ਸਿੱਖਾਂ ਦੇ ਵਿੱਚ ਇਵੇਂ ਲੱਗਦਾ ਹੈ ਕਿ ਇਹ 5-7 ਜਥੇਬੰਦੀਆਂ ਹੈਗੀਆਂ ਨੇ ਜਿਨ੍ਹਾਂ ਨੂੰ ਕੋਈ ਮਾੜਾ ਮੋਟਾ ਇਤਰਾਜ਼ ਹੈ, ਤੋ 100-200-500-400 ਬੰਦਾ ਇਕੱਠਾ ਹੋ ਕੇ ਤਾਂ ਆਪਦਾ ਰੋਸ ਕਰ ਲੈਂਦੇ। ਸਿੱਖ ਵਰਡ ਨੂੰ ਇਵੇਂ ਲੱਗ ਰਿਹਾ ਕਿ ਜਿਵੇਂ ਕੁਛ ਹੋਇਆ ਹੀ ਨਹੀਂ। ਇਹ ਕਾਰਨ ਹੈ ਕਿਉਂਕਿ ਜਦੋਂ ਇਹ ਕਾਨੂੰਨ ਬਣਿਆ, ਜਿਹੜੇ ਸੰਵਿਧਾਨ ਦੀ ਆਪਾਂ ਗੱਲ ਕਰ ਰਹੇ ਹਾਂ, ਇਹਦੇ ਵਿੱਚ ਸੰਵਿਧਾਨ ਕਮੇਟੀ ਦੇ ਵਿੱਚ 4 ਮੈਂਬਰ ਜਿਹੜੇ ਸੀ ਨੌਨ ਹਿੰਦੂ ਸੀ, ਜਿਨ੍ਹਾਂ 'ਚੋਂ 2 ਸਿੱਖ ਮੈਂਬਰ ਸੀ, ਸਰਦਾਰ ਹੁਕਮ ਸਿੰਘ, ਸਰਦਾਰ ਭੁਪਿੰਦਰ ਸਿੰਘ ਮਾਨ। ਜਦੋਂ ਉਹਨਾਂ ਨੇ ਦੇਖਿਆ, ਕਿਉਂਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਦੋਂ 1929 ਦੇ ਵਿੱਚ ਰਾਵੀ ਕਾਨਫਰੰਸ ਹੋਈ ਹੈ ਲਾਹੌਰ ਦੇ ਵਿੱਚ, ਉਦੋਂ ਮਹਾਰਾਜ ਜਿਹੜਾ ਬਾਬਾ ਖੜਕ ਸਿੰਘ ਸੀ, ਉਹਨਾਂ ਨੇ 5000 ਘੋੜੇ ਦੇ ਉੱਪਰ ਲਾਹੌਰ ਦੇ ਵਿੱਚ ਮਾਰਚ ਕੀਤਾ। ਜਿਹੜੀ ਕਾਂਗਰਸ ਨੇ ਆਪਦੀ ਕਾਨਫਰੰਸ ਕੀਤੀ ਹੈ, ਜਿਹਦੇ ਵਿੱਚ ਮੋਤੀ ਲਾਲ ਨਹਿਰੂ, ਜਵਾਹਰ ਲਾਲ ਨਹਿਰੂ, ਮਹਾਤਮਾ ਗਾਂਧੀ ਅਤੇ ਸਟੋਪ ਕਾਂਗਰਸ ਲੀਡਰਸ਼ਿਪ ਇਕੱਠੀ ਹੋਈ ਸੀ, ਉੱਥੇ ਜਿਹੜੀ ਗੈਦਰਿੰਗ ਸੀ ਬਹੁਤ ਛੋਟੀ ਸੀ। ਉਦੋਂ ਫਿਰ ਇਹਨਾਂ ਲੀਡਰਾਂ ਨੇ, ਕਾਂਗਰਸ ਦਿਆਂ ਨੇ ਜਾ ਕੇ ਬਾਬਾ ਖੜਕ ਸਿੰਘ ਨੂੰ ਵਾਅਦਾ ਕੀਤਾ ਸੀ ਕਿ ਸਿੱਖੋ, ਤੁਸੀਂ ਸਾਡਾ ਸਾਥ ਦਿਓ ਆਜ਼ਾਦੀ ਵਿੱਚ, ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਜਦੋਂ ਵੀ ਦੇਸ਼ ਆਜ਼ਾਦ ਹੋਏਗਾ ਤੁਹਾਨੂੰ ਐਸਾ ਖਿੱਤਾ ਦਿਆਂਗੇ ਜਿੱਥੇ ਤੁਸੀਂ ਆਜ਼ਾਦੀ ਦਾ ਨਿੱਘ ਮਾਨੋਗੇ। ਉਸ ਤੋਂ ਬਾਅਦ ਇਸੇ ਕਾਂਗਰਸ ਨੇ ਜਿਹੜਾ ਇੱਥੋਂ ਦਾ ਪ੍ਰਾਈਮ ਮਿਨਿਸਟਰ ਜਵਾਹਰ ਲਾਲ ਨਹਿਰੂ ਰਿਹਾ, ਉਹਨੇ ਕਲਕੱਤਾ ਸੈਸ਼ਨ ਦੇ ਵਿੱਚ, ਕਾਂਗਰਸ ਦੇ ਵਿੱਚ 1942 ਦੇ ਵਿੱਚ ਇਹ ਗੱਲ ਕੀਤੀ ਹੈ, ਰਿਪੀਟ ਕੀਤੀ ਹੈ, ਸਿੱਖੋ ਸਾਡਾ ਸਾਥ ਦਿਓ, ਜੇ ਸਾਡਾ ਸਾਥ ਦਿਓਗੇ ਤਾਂ ਅਸੀਂ ਤੁਹਾਨੂੰ ਐਸਾ ਖਿੱਤਾ ਦਿਆਂਗੇ ਜਿਹਦੇ 'ਚ ਆਜ਼ਾਦੀ ਦਾ ਨਿੱਘ ਮਾਨੋਗੇ।
ਇਹ ਹਿਸਟੋਰੀਕਲ ਔਨ ਰਿਕਾਰਡ ਗੱਲਾਂ ਨੇ ਜੀ। ਇਸ ਤੋਂ ਬਾਅਦ ਦਿੱਲੀ ਦੇ ਵਿੱਚ ਗੁਰਦੁਆਰਾ ਰਕਾਬਕੰਦ ਸਾਹਿਬ ਦੇ ਵਿੱਚ ਮਹਾਤਮਾ ਗਾਂਧੀ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਖੜ੍ਹ ਕੇ ਸਿੱਖਾਂ ਨਾਲ ਵਾਅਦਾ ਕੀਤਾ। ਜਦੋਂ ਇਹ ਕਾਨੂੰਨ ਲਾਗੂ ਹੋਣਾ ਸੀ ਉਦੋਂ ਫਿਰ ਇਹਨਾਂ ਦੋਨਾਂ ਸਿੱਖਾਂ ਨੇ ਆਬਜੈਕਟ ਕੀਤਾ ਕਿ ਤੁਹਾਡੇ ਵਾਅਦੇ ਕਿੱਥੇ ਗਏ ਨੇ। ਉਦੋਂ ਜਵਾਹਰ ਲਾਲ ਨਹਿਰੂ ਨੇ ਸਿੱਖਾਂ ਨੂੰ ਇਹ ਗੱਲ ਕਹੀ ਹੈ ਕਿ ਉਸ ਵਕਤ ਬਦਲ ਗਿਆ, ਸਿੱਖਾਂ ਨੂੰ ਦੂਰਦਰਸ਼ੀ ਰੱਖਣੀ ਜਿਹੜੀ ਹੈ ਨਹੀਂ ਅਸੀਂ ਰੱਖੀ ਹੈਗੀ। ਇੱਕ ਇਟਲੀ ਦਾ ਬਹੁਤ ਵੱਡਾ ਲੀਡਰ ਸੀ ਮੁਸੋਲਿਨੀ, ਉਹ ਕਹਿੰਦਾ ਜਿਹੜੀਆਂ ਟ੍ਰੀਜ਼ ਹੁੰਦੀਆਂ ਨੇ, ਜਿਹੜੇ ਸਮਝੌਤੇ ਹੁੰਦੇ ਨੇ, ਇਹ ਪੀਸ ਔਫ ਪੇਪਰ ਨੇ। ਜਦੋਂ ਤੁਹਾਡੇ ਕੋਲ ਰਾਜ ਸੱਤਾ ਆ ਜਾਂਦੀ ਹੈ ਤੁਸੀਂ ਇਹਨੂੰ ਜਦੋਂ ਮਰਜ਼ੀ ਪਾੜ ਕੇ ਸੁੱਟ ਸਕਦੇ ਹੋ। ਅੱਜ ਇਹ ਚੀਜ਼ ਨੂੰ ਇੰਡੀਅਨ ਸਟੇਟ ਨੇ, ਇੱਥੋਂ ਦੇ ਹਿੰਦੂ ਨੇ ਅਪਰੂਵ ਕਰ ਦਿੱਤਾ ਹੈ। ਅੱਜ ਉਹਨਾਂ ਕੋਲ ਐਬਸੋਲਿਊਟ ਮਜੋਰਿਟੀ ਆਈ ਹੈ 2019 'ਚ, ਉਹਨਾਂ ਨੇ ਸੰਵਿਧਾਨ ਵੀ ਬਦਲ ਦਿੱਤਾ ਹੈ, ਕਾਨੂੰਨ ਵੀ ਬਦਲ ਦਿੱਤਾ ਹੈ। ਧਾਰਾ 370 ਜਿਹੜੀ ਕਿ ਇਹਨਾਂ ਨੇ ਮੁਸਲਿਮ ਭਾਈਚਾਰੇ ਨੂੰ ਕਸ਼ਮੀਰ ਨੂੰ ਵਾਅਦਾ ਕੀਤਾ ਸੀ ਕਿ ਅਸੀਂ ਨਹੀਂ ਤੋੜਾਂਗੇ, ਉਹ ਵੀ ਤੋੜ ਦਿੱਤੀ ਹੈ। ਬਾਬਰੀ ਮਸਜਿਦ ਵੀ ਇਹਨਾਂ ਨੇ ਸ਼ਹੀਦ ਕਰ ਦਿੱਤੀ ਹੈ, ਪਰ ਇਹਨਾਂ 'ਤੇ ਕੋਈ FIR ਨਹੀਂ। ਹੁਣ ਮੈਂ ਇਹ ਗੱਲ ਪਹਿਲੇ ਵੀ ਕਹੀ ਹੈ ਕਿ ਜੇ ਤੁਸੀਂ ਕਹਿੰਦੇ ਹੋ ਕਿ ਬਾਬਰੀ ਮਸਜਿਦ ਇਤਿਹਾਸਿਕ ਸਰੋਤ ਹੈ, ਅਤੇ ਫਿਰ ਜੇ ਕੋਈ ਸਿੱਖ ਇਹ ਗੱਲ ਕਰਦਾ ਹੈ ਕਿ ਜਿਹੜੀ ਟ੍ਰੀਟੀ ਆਫ ਲਾਹੌਰ ਹੈ ਉਹਦੇ ਮੁਤਾਬਕ ਅੰਗਰੇਜ਼ ਨੇ ਸਿੱਖਾਂ ਨਾਲ ਵਾਅਦਾ ਕੀਤਾ ਸੀ ਕਿ ਸਿੱਖ ਰਾਜ ਨੂੰ ਰੀਸਟੋਰ ਕਰਾਂਗੇ, ਅਤੇ ਜੇ ਅੱਜ ਸਾਡੇ ਮੁੰਡੇ ਇਸ ਗੱਲ ਦੀ ਗੱਲ ਕਰਦੇ ਨੇ ਤਾਂ ਉਹਨਾਂ 'ਤੇ ਫਿਰ ਤੁਸੀਂ UAP ਕਿਉਂ ਲਾਉਂਦੇ ਹੋ? ਅਤੇ ਇਹ ਦੇਖੋ ਕਿ ਜੇ UP ਦੇ ਕਿਸੇ ਭਈਏ ਕੋਲ 5 ਪਿਸਤੌਲਾਂ ਦੀ ਫੜੀ ਜਾਏ ਤਾਂ ਉਹ 'ਤੇ ਆਰਮਜ਼ ਐਕਟ ਲੱਗਦਾ, ਉਹਨੂੰ 5 ਮਹੀਨੇ 4 ਮਹੀਨੇ ਦੀ ਸਜ਼ਾ ਤੋਂ ਬਾਅਦ ਜ਼ਮਾਨਤ ਹੋ ਜਾਂਦੀ ਹੈ। ਮੈਂ ਕਈ ਕੇਸ ਕਰ ਰਿਹਾ ਇੱਥੇ ਕੋਰਟਾਂ ਵਿੱਚ, ਸਾਡੇ ਮੁੰਡਿਆਂ ਕੋਲ ਹਥਿਆਰ ਵੀ ਨਹੀਂ ਫੜਿਆ ਜਾਂਦਾ, ਇੱਥੇ ਕਿਤਾਬਾਂ ਫੜਨ 'ਤੇ 14-14 ਸਾਲ ਦੀ ਉਮਰ ਕੈਦ ਕੀਤੀ ਹੈ ਇਹਨਾਂ ਨੇ। ਔਰ ਜਿਹਦੇ ਉੱਪਰ UAP ਲੱਗ ਜਾਂਦਾ ਉਹ ਇੱਥੋਂ ਦੇ ਛੋਟੇ ਜੱਜਾਂ ਨੂੰ ਵੀ ਪਤਾ, ਹਾਈ ਕੋਰਟ ਦੇ ਜੱਜਾਂ ਨੂੰ ਵੀ ਪਤਾ, ਉਹ ਫਾਈਲ ਨਹੀਂ ਫੜਦੇ, ਵਗਾ ਕੇ ਮਾਰਦੇ ਨੇ, ਕਿਉਂਕਿ ਸਟੇਟ ਦੀਆਂ ਇੰਸਟਰਕਸ਼ਨਸ ਨੇ ਕਿ ਇਹਨਾਂ ਲੋਕਾਂ ਨੂੰ ਰਗੜ ਰਗੜ ਕੇ ਤੁਸੀਂ ਸੁੱਟਣਾ ਹੈਗਾ। ਬੰਦੀ ਸਿੰਘਾਂ ਦੀ ਗੱਲ ਹੈ, ਬੰਦੀ ਸਿੰਘਾਂ ਦੇ ਬਾਰੇ ਅਸੀਂ ਬਹੁਤ ਸਪਸ਼ਟ ਹੈ ਕਿਉਂਕਿ ਜਿਹੜੀ ਟ੍ਰੀਟੀ ਆਫ ਲਾਹੌਰ ਹੈ ਸਾਡੇ ਸਿੱਖ ਉਸੇ ਆਜ਼ਾਦੀ ਦੀ ਗੱਲ ਕਰ ਰਹੇ ਨੇ। ਹੁਣ ਤੁਸੀਂ ਦੇਖੋ ਸਟੇਟ ਇੰਨੀ ਪਾਵਰਫੁੱਲ ਹੈ ਕਿ ਇੱਕ ਜਿਹੜਾ RSS ਦਾ ਹੈ ਹਿੰਦੂ ਵਿਸ਼ਵ ਪਰਿਸ਼ਦ ਵਿੰਗ ਹੈ, ਉਹ ਤਾਂ ਇੱਕ ਮੁਖੀ ਸੀ ਸ਼ੇਰ ਸਿੰਘ, ਜਿਹਨੇ ਓਰੀਸਾ ਦੇ ਵਿੱਚ ਇੱਕ ਕ੍ਰਿਸ਼ਨ ਮਿਸ਼ਨਰੀ ਜਿਹੜਾ ਓਪਨ ਜੀਪ ਦੇ ਵਿੱਚ ਆਪਦੇ 2 ਛੋਟੇ ਬੱਚਿਆਂ ਨਾਲ ਧਰਮ ਦਾ ਪ੍ਰਚਾਰ ਕਰ ਰਿਹਾ ਸੀ, ਆਪਦੀ ਕ੍ਰਿਸ਼ਚੈਨਿਟੀ ਦਾ ਪ੍ਰਚਾਰ ਕਰ ਰਿਹਾ ਸੀ, ਉਹਨੂੰ ਜੀਪ ਦੇ ਵਿੱਚ ਤੇਲ ਸੁੱਟ ਕੇ ਜਿਉਂਦੇ 2 ਬੱਚਿਆਂ ਦੇ ਨਾਲ ਅੱਗ ਲਾ ਦਿੱਤੀ। ਕੋਰਟ ਨੇ ਉਹਨੂੰ ਫਾਂਸੀ ਕੀਤੀ ਹੈ, ਪਰ ਇੱਥੋਂ ਦੀ ਜਿਹੜੀ ਸਟੇਟ ਹੈ ਉਹਨਾਂ ਨੇ ਉਹਦੀ ਫਾਂਸੀ ਤੋੜ ਕੇ ਉਮਰ ਕੈਦ 'ਚ ਕਨਵਰਟ ਕਰ ਦਿੱਤੀ ਹੈ, ਉਹਨਾਂ ਨੂੰ ਪਰੋਲ ਵੀ ਦੇ ਰਹੇ ਨੇ। ਇਵੇਂ ਹੀ ਦਿੱਲੀ ਦੇ ਵਿੱਚ ਇੱਕ ਬੜਾ ਬੁੱਚੜ ਕਿਹਾ ਜਾਂਦਾ ਕਿਸ਼ੋਰੀ ਲਾਲ ਸੀ, ਜਿਹਨੂੰ 8 ਵਾਰੀ ਵੱਖ ਵੱਖ ਕੇਸਾਂ 'ਚ ਫਾਂਸੀ ਹੋਈ ਹੈ, ਜਿਹਨੇ 50 ਤੋਂ ਵੱਧ ਸਿੱਖਾਂ ਨੂੰ ਮੁਰਗਿਆਂ ਵਾਂਗੂ ਬੱਕਰੇ ਵਾਂਗੂ ਕੱਟ ਕੇ ਸੁੱਟ ਦਿੱਤਾ, ਉਹਦੀ ਫਾਂਸੀ ਵੀ ਉਮਰ ਕੈਦ 'ਚ ਕਨਵਰਟ ਕਰ ਦਿੱਤੀ ਹੈ। ਫਿਰ ਗੁਜਰਾਤ ਦੇ ਵਿੱਚ ਇੱਕ BJP ਦਾ ਮਿਨਿਸਟਰ ਸੀ ਜਿਹੜਾ ਕਹਿੰਦਾ ਸੀ ਕਿ ਮੈਨੂੰ ਜਦੋਂ ਮੈਂ ਮੁਸਲਿਮ ਔਰਤ ਦੀ ਪ੍ਰੈਗਨੈਂਟ ਔਰਤ ਦੀ ਪੇਟ 'ਚੋਂ ਤਰਸੂਲ ਨਾਲ ਬੱਚਾ ਕੱਢਿਆ ਅਤੇ ਮੈਨੂੰ ਐਂਟਨਾਵੇਂ ਲੱਗਿਆ ਕਿ ਮੈਂ ਮਹਾਰਾਜਾ ਪ੍ਰਤਾਪ ਹੈ, ਉਹਨਾਂ ਲੋਕਾਂ ਦੀਆਂ ਜਿਹੜੀਆਂ ਫਾਂਸੀਆਂ ਸੀ ਉਮਰ ਕੈਦਾਂ 'ਚ ਕਨਵਰਟ ਹੋ ਗਈਆਂ। ਰਜੀਵ ਦੇ ਕਾਤਲ ਜਿਹੜੇ ਉਹਨਾਂ ਨੂੰ ਇਹਨਾਂ ਨੇ ਫਾਂਸੀ ਤੋਂ ਜਿਹੜੀ ਆ ਉਹਨਾਂ ਦੀ ਉਮਰ ਕਨਵਰਟ ਕਰ ਦਿੱਤੀ ਹੈ, ਪਰ ਜਿਹੜੇ ਸਾਡੇ ਸਹੀ ਜੇਲ੍ਹਾਂ 'ਚ 25-30-35 ਸਾਲਾਂ ਤੋਂ ਬੈਠੇ ਹੋਏ ਨੇ ਉਹਨਾਂ ਨੂੰ ਦੇਖੋ, ਅਮਿਤ ਸ਼ਾਹ ਨੇ ਸ਼ੀਸ਼ਾ ਦਿਖਾ ਕੇ ਕਹਿ ਦਿੱਤਾ ਕਿ ਅਸੀਂ ਕਿਸੇ ਨੂੰ ਛੱਡਣਾ ਨਹੀਂ ਹੈਗਾ। ਅਤੇ ਮੈਂ ਜੰਤਰ ਮੰਤਰ ਦੇ ਵਿੱਚ ਮਾਨ ਸਾਹਿਬ ਦੇ ਰੈਲੀ ਸੀ ਪਿਛਲੇ ਸਾਲ ਅਗਸਤ ਵਿੱਚ, ਉਦੋਂ ਵੀ ਕਿਹਾ ਸੀ ਸਟੇਟ ਕੋਲ ਬਹੁਤ ਪਾਵਰ ਹੁੰਦੀ ਹੈ। ਇੱਥੋਂ ਦੀ ਇੱਕ ਦਲਿਤ ਔਰਤ ਸੀ ਫੋਲਨ ਦੇਵੀ, ਜਿਹਨੇ 22 ਠਾਕਰਾਂ ਦਾ ਕਤਲ ਕੀਤਾ,
ਜਿਹਦੇ 'ਤੇ 46 ਤੋਂ ਵੱਧ ਜਿਹੜੇ ਸੀ ਫੌਜਦਾਰੀ ਦੇ ਮੁਕੱਦਮੇ ਸੀ। MP ਦੀ ਸਰਕਾਰ ਨੇ ਉਹ ਤੋਂ 22 ਦੇ 22 ਜਿਹੜੇ ਕਤਲ ਦੇ ਕੇਸ ਨੇ ਵਾਪਸੀ ਲਏ ਨੇ, ਉਹ ਮੈਂਬਰ ਪਾਰਲੀਮੈਂਟ ਵੀ ਬਣ ਕੇ ਗਈ ਹੈ। ਅਤੇ ਜਿਹੜੇ ਹੁਣ ਸਾਡੇ ਕਈ ਮੋਰਚੇ ਲੱਗੇ ਹੋਏ ਨੇ, ਸਿੱਖ ਜਿਹੜੇ ਨੇ ਮਿਸਲੀਡ ਹੋ ਰਹੇ ਨੇ, ਸਿੱਖਾਂ ਨੂੰ ਸਮਝ ਨਹੀਂ ਆ ਰਹੀ। ਜਦੋਂ ਤੁਹਾਡੀ ਕਿਉਂਕਿ ਭਾਈ ਜਗਤਾਰ ਸਿੰਘ ਤਾਰੇ ਦੇ ਕੇਸ ਵਿੱਚ ਜਦੋਂ ਬੈਂਟ ਸਿੰਘ ਕਤਲ ਕੇਸ ਚੱਲ ਰਿਹਾ ਸੀ, ਤਾਂ ਮੈਂ ਲਿਖਤੀ ਤੌਰ 'ਤੇ ਅਦਾਲਤ ਵਿੱਚ ਦਿੱਤਾ ਕਿ ਸਿੱਖ ਜਿਹੜੇ ਨੇ ਉਹ ਇੰਡੀਅਨ ਸਟੇਟ ਨਾਲ 1947 ਤੋਂ ਜੰਗ ਦੀ ਸਥਿਤੀ ਵਿੱਚ ਨੇ, ਅਤੇ ਜਿਹੜੇ ਜੰਗ ਦੀ ਸਥਿਤੀ ਵਿੱਚ ਜਦੋਂ ਅਸੀਂ ਲੜਦੇ ਹਾਂ ਉਹ ਜੰਗੀ ਕੈਦੀ ਹੁੰਦੇ ਨੇ। ਅਤੇ ਜੇ ਇਹ ਦਿੱਲੀ ਨਹੀਂ ਛੱਡੂਗੀ, ਸਿੱਖ ਜਦੋਂ ਦੁਨੀਆ 'ਚ ਤਕੜਾ ਹੋਏਗਾ, ਇਹਨਾਂ ਨੂੰ ਪ੍ਰਿਜ਼ਨਰ ਆਫ ਵਾਰ ਕਹਿ ਕੇ ਫਿਰ ਆਪਾਂ ਛਡਾਵਾਂਗੇ। ਇਹ ਆਪਾਂ ਨੂੰ ਸਮਝ ਲੈਣਾ ਚਾਹੀਦਾ ਕਿ ਜਿਹੜੀ ਸਟੇਟ ਸਾਡੇ ਬੰਦਿਆਂ ਨੂੰ ਸ਼ਹੀਦ ਕਰ ਰਹੀ ਹੈ, ਉਹਨਾਂ ਕੋਲ ਤਰਲੇ ਮਿੰਤ ਨਹੀਂ ਕੀਤੇ ਜਾਂਦੇ। ਜਿਹੜੇ ਸਾਡੇ ਸ਼ਹੀਦ ਹੋ ਗਏ ਨੇ, ਉਹ ਕੌਮ ਲਈ ਹਮੇਸ਼ਾ ਹੀ ਯਾਦ ਰਹਿਣੇ ਨੇ, ਕੌਮ ਲਈ ਉਹ ਇੱਜ਼ਤ ਦਾ ਪਾਤਰ ਨੇ। ਸਾਨੂੰ ਸਟੇਟ ਅੱਗੇ ਛੋਟੇ ਛੋਟੇ ਤਰਲੇ ਨਹੀਂ ਲੈਣੇ ਚਾਹੀਦੇ। ਅਤੇ ਜਿਹੜੀ ਰਾਜ ਸੱਤਾ ਹੈ, ਉਹ ਬਹੁਤ ਵੱਡੀ ਪਾਵਰਫੁੱਲ ਚੀਜ਼ ਹੈ ਜੀ। ਗੁਰੂ ਸਾਹਿਬ ਨੇ ਵੀ ਕਿਹਾ ਹੈ ਕਿ ਰਾਜ ਬਿਨਾਂ ਨਾ ਧਰਮ ਚੱਲੇ ਹੈ। ਅਤੇ ਤੁਸੀਂ ਇਹ ਦੇਖ ਲਓ ਕਿ ਇਹ ਜਿਹੜਾ ਮਿਲੇਨੀਅਮ ਜਦੋਂ ਇਹ ਈਸਵੀ ਪੂਰੀ ਹੋਈ ਹੈ, ਉਦੋਂ ਇੱਕ ਡਾਕਟਰ ਅਮਰਜੀਤ ਸਿੰਘ ਨੇ US, ਉਹਨਾਂ ਨੇ ਬੜਾ ਸਪਸ਼ਟ ਕਿਹਾ ਸੀ ਕਿ ਸਿੱਕਾ ਉਹਨਾਂ ਲੋਕਾਂ ਦਾ ਚੱਲਦਾ ਜਿਹਨਾਂ ਕੋਲ ਰਾਜ ਸੱਤਾ ਹੁੰਦੀ ਹੈ। ਜੇ ਈਸਾਈ ਭਾਈਚਾਰੇ ਦੀ ਤੁਸੀਂ ਈਸਵੀ ਮਨਾ ਰਹੇ ਹੋ, ਇਸ ਕਰਕੇ ਮਨਾ ਰਹੇ ਹੋ ਕਿਉਂਕਿ ਈਸਾਈਆਂ ਨੇ 2000 ਸਾਲ ਇਸ ਦੁਨੀਆਂ 'ਤੇ ਰੂਲ ਕੀਤਾ। ਜੇ ਅੱਜ ਇੱਥੇ ਹਿੰਦੁਸਤਾਨ ਦੇ ਵਿੱਚ ਹਿੰਦੂਤਵ ਦਾ ਝੰਡਾ ਝੂਲ ਰਿਹਾ ਹੈ, ਤਾਂ ਇਸ ਕਰਕੇ ਝੂਲ ਰਿਹਾ ਕਿ ਉਹਨਾਂ ਦੇ ਹੱਥ 'ਚ ਰਾਜ ਸੱਤਾ ਹੈਗੀ ਹੈ। ਇਸ ਵੇਲੇ ਇਹ ਜਿਹੜਾ ਗਣਤੰਤਰ ਦਿਵਸ ਹੈ, ਸਭ ਤੋਂ ਪਹਿਲੇ ਤਾਂ ਇਹ ਦੱਸ ਦੇਣਾ ਚਾਹੁੰਦੇ ਹਾਂ ਕਿ ਇਹਦਾ ਸਿੱਖਾਂ ਨਾਲ ਸੰਬੰਧ ਕੋਈ ਨਹੀਂ ਹੈਗਾ, ਕਿਉਂਕਿ ਅਸੀਂ ਇਸ ਸੰਵਿਧਾਨ ਨੂੰ ਸਾਈਨ ਨਹੀਂ ਕੀਤਾ ਹੈਗਾ, ਨਾ ਹੀ ਇਹ ਸਾਡੇ 'ਤੇ ਐਪਲੀਕੇਬਲ ਹੈ। ਸਿੱਖਾਂ ਨੂੰ ਰਾਜ ਸੱਤਾ ਵਾਲੇ ਪਾਸੇ ਵਧਣਾ ਪਊਗਾ, ਕਿਉਂਕਿ ਇਹ ਰਾਜ ਸੱਤਾ ਹੀ ਨਹੀਂ ਹੈਗੀ। ਮੈਂ ਲਾਹੌਰ ਦੇ ਵਿੱਚ ਹੁਣੇ 2-3 ਮਹੀਨੇ ਪਹਿਲੇ ਦੇਖ ਕੇ ਆਇਆ ਕਿ ਸਾਡੀ ਆਬਾਦੀ ਪਾਕਿਸਤਾਨ ਦੇ ਵਿੱਚ ਜਦੋਂ 1947 ਬਣਿਆ, 8 ਤੋਂ 10 ਲੱਖ ਸਿੱਖ ਸੀ, ਜਿਹੜੀ ਹੁਣ 7-8 ਹਜ਼ਾਰ 'ਤੇ ਆ ਗਈ ਹੈ। ਅੱਜ ਇੱਥੋਂ ਦੇ ਸਿੱਖ ਤੁਸੀਂ ਵੇਖੋ ਕਿ ਜਾ ਕੇ ਅਯੁੱਧਿਆ ਦੇ ਵਿੱਚ ਲੰਗਰ ਲਾ ਰਹੇ ਨੇ, ਆ ਥਾਂ ਥਾਂ 'ਤੇ ਪੂਰੇ ਪੰਜਾਬ ਦੇ ਵਿੱਚ ਵੇਖੋ ਬੋਰਡ ਲੱਗੇ ਹੋਏ ਨੇ। ਜਿੰਨਾ ਅਕਾਲੀ ਦਲ ਹੈ ਉਹਨੇ ਬੋਰਡ ਲਾਇਆ ਹੋਇਆ ਹੈ, ਪਰ ਉਹਨਾਂ 'ਚੋਂ ਅੱਜ ਤੱਕ ਕਿਸੇ ਨੇ ਅਮਿਤ ਸ਼ਾਹ ਨੂੰ ਇਹ ਪੁੱਛਣ ਦੀ ਹਿੰਮਤ ਨਹੀਂ ਕੀਤੀ ਕਿ ਸਿੱਖਾਂ ਦੀ ਜਿਹੜੀ ਜਨਮ ਭੂਮੀ ਹੈ ਨਨਕਾਣਾ ਸਾਹਿਬ ਪਾਕਿਸਤਾਨ ਦੇ ਵਿੱਚ ਹੈਗੀ ਹੈ। ਗੁਰੂ ਸਾਹਿਬ ਨੇ ਜਿੱਥੇ ਆਪਣਾ ਲਾਸਟ ਸਮਾਂ ਬਤੀਤ ਕੀਤਾ ਹੈ, ਕਰਤਾਰਪੁਰ ਸਾਹਿਬ, ਉਹ ਪਾਕਿਸਤਾਨ ਦੇ ਵਿੱਚ ਹੈਗਾ। ਅਤੇ ਜੇ ਤੁਹਾਨੂੰ ਆਪਦੇ ਧਰਮ ਦਾ ਇੰਨਾ ਪਿਆਰ ਹੈ, ਤਾਂ ਫਿਰ ਸਿੱਖਾਂ ਨੂੰ ਉੱਥੇ ਵੀਜ਼ੇ ਕਿਉਂ ਨਹੀਂ ਦਿੰਦੇ? ਉੱਥੇ ਜਿਹੜਾ ਹਾਲਤ ਸਾਡੇ ਗੁਰਦੁਆਰੇ ਸਾਹਿਬਾਨਾਂ ਦੀ ਹੈ, ਮਤਲਬ ਤੁਸੀਂ ਸਰਦਾਰ ਕਪੂਰ ਸਿੰਘ ਬਲਵੀਰ ਹੋਣਾ ਦੀ ਸਪੀਚ ਸੁਣੀ ਹੋਣੀ ਹੈ ਵੀ ਜਦੋਂ ਮਹਾਰਾਜਾ ਰਣਜੀਤ ਸਿੰਘ ਉੱਥੇ ਜਾਂਦੇ ਨੇ ਰਾਜ ਸੱਤਾ ਦੇ ਵਿੱਚ, ਤਾਂ ਉੱਥੇ ਦੀਵਾ ਜਗਾਉਣ ਲਈ, ਦੀਵੇ ਦੇ ਵਿੱਚ ਪਾਉਣ ਲਈ ਤੇਲ ਨਹੀਂ ਸੀ ਹੈਗਾ। ਉਦੋਂ ਮਹਾਰਾਜਾ ਰਣਜੀਤ ਸਿੰਘ ਨੇ ਗੁਰਦੁਆਰਾ ਨਨਕਾਣਾ ਸਾਹਿਬ ਦੇ ਨਾਂ ਜਗੀਰ ਕੀਤੀ ਹੈ, ਫਿਰ ਉੱਥੇ ਸਿੱਖੀ ਦਾ ਪ੍ਰਚਾਰ ਹੋਇਆ। ਅਤੇ ਅੱਜ ਅਸੀਂ ਉੱਥੋਂ ਵੀ ਲਹਿੰਦੇ ਵਾਲੇ ਪਾਸੋਂ ਵੀ ਖਤਮ ਹੋ ਗਿਆ, ਇੱਥੋਂ ਦਾ ਸਿੱਖ ਜਿਹੜਾ ਵਾ ਅੱਜ 2000 ਤੋਂ ਬਾਅਦ ਜਿਹੜੇ ਡਾਟੇ ਨੇ ਬਹੁਤ ਅਲਾਰਮਿੰਗ ਨੇ ਸਿੱਖਾਂ ਲਈ। 50% ਤੋਂ ਵੱਧ ਜਿਹੜੀ ਸਿੱਖ ਆਬਾਦੀ ਹੈ ਉਹ ਮਾਈਗ੍ਰੇਸ਼ਨ ਕਰਾ ਕੇ ਯੂਰਪ 'ਚ ਚਲੇ ਗਈ ਹੈ, ਕੋਈ ਅਰਬਨ ਕੰਟਰੀ ਚਲੇ ਗਈ ਹੈ, ਅਮੈਰੀਕਾ ਚਲੇ ਗਈ ਹੈ, ਬਾਹਰ ਚਲੇ ਗਏ ਨੇ। ਇਹਨਾਂ ਪਿੰਡਾਂ ਦੇ ਵਿੱਚ ਸਿੱਖੀ ਦਾ ਝੰਡਾ ਚੱਕਣ ਵਾਲਾ ਕੋਈ ਨਹੀਂ ਰਹਿਣਾ, ਜਿਹੜੇ ਹਾਲਾਤ ਬਣਦੇ ਆ ਰਹੇ ਨੇ। ਮੈਨੂੰ ਭਾਈ ਲਖਵਿੰਦਰ ਸਿੰਘ ਉਹਨਾਂ ਨੇ ਆਉਣ ਤੋਂ ਪਹਿਲੇ ਸਵਾਲ ਕਰ ਰਹੇ ਸੀ ਕਿ ਕੌਮ ਦਾ ਬਣੇਗਾ ਕੀ, ਮਤਲਬ ਹਾਲਾਤ ਇਹ ਨੇ ਕਿ 1984 ਦੇ ਵਿੱਚ ਜਿਹਨਾਂ ਲੋਕਾਂ ਨੇ ਸਿੱਖ ਪੰਥ ਦੀ ਪਿੱਠ ਵਿੱਚ ਛੁਰਾ ਮਾਰਿਆ, ਸਿੱਖਾਂ ਦੀ ਲੀਡਰਸ਼ਿਪ ਅੱਜ ਵੀ ਦਿੱਲੀ ਡਿਸਾਈਡ ਕਰ ਰਹੀ ਹੈ। ਸਿੱਖਾਂ ਦੇ ਵਿੱਚ ਪੰਜਾਬ ਦਾ ਸਿੱਖਾਂ ਦਾ ਲੀਡਰ ਕੌਣ ਹੋਊਗਾ, ਉਹ ਜਿਹੜੇ ਸਾਡੇ ਦੁਸ਼ਮਣ ਨੇ ਦਿੱਲੀ 'ਚ ਬੈਠੇ ਉਹ ਸਾਡੇ 'ਤੇ ਇੰਪੋਜ਼ ਕਰ ਰਹੇ ਨੇ। ਇਹ ਜਦੋਂ ਸਦੀ ਪਲਟੀ ਹੈ 2000 ਦੇ ਵਿੱਚ, ਅਤੇ ਕਿਸੇ ਨੇ ਸਿੱਖਾਂ 'ਤੇ ਬੜਾ
इंटरेस्टिंग चुटकला बनाया। वो चुटकला इवें है कि एक बंदा लास्ट सामा ते हुंदा है, हॉस्पिटल च वेंटीलेटर ते लग्या हुंदा है। वो कहिंदा जी मेरे सब तो फलाना सिंह नज़दीकी दोस्त है, उन्हूं बुला के लियो। जदों बंदा आउंदा है तो वो बंदा तड़फना शुरू कर दिंदा है, वो एक कागज़ ते वो रुका लिख के दिंदा है, उन्हूं कह आ फड़ लै। वो चक के रुके नूं जेबे च पा लैंदा है। कुछ मिनटां बाद उहदी मौत हो जाती है। जदों उहदा भोग आउंदा है तो वह फिर वो रुका पढ़ के सुणाउंदा है, कहिंदा जी मैं इहदे बहुत मरण वाले दे बहुत नेड़े सी। वेखो आखिरी मैसेज भी उहने मैनूं लिखिया है, रुके ते एक लाइन लिखी हुंदी है, मूर्खा पैर चुक तू मेरी साह नाली ते पैर रखिया होया है। अज अकोथी पंथक जिहड़े लीडर ने उन्होंने पंथ की साह नाली ते पैर रखिया होया, इन्हां नूं लंबे करन दी लोड़ है। ते जिहड़ी डीप स्टेट है वह बहुत तिखी है जी, जिथे अगे ते कल्लू घरे साडे इत्थे होए ने, क्योंकि तुसी सारे सिख कौम दे बड़े सूझवान लोग बैठे हुए हो। इंडियन स्टेट क्योंकि जिहड़ी क्रिश्चन लोग ने ये दुनिया से बहुत पावरफुल ने, RSS 70-75 साल तो ईसाइयों नाल टकराव कर रही है, पर वो उन्हां दी राजनीतिक ताकत पावर होने करके वो जरूरत नहीं कर रही। तो हूँ जिहड़ा US ने भाई हरदीप सिंह निज्जर, भाई अवतार सिंह खंडा, भाई परमजीत सिंह पंजवड़ की किलिंग तो बाद इंडियन स्टेट को स्नैप किया है, उस तो बाद इंडियन स्टेट साढ़े सिखां च पगड़ी की फॉर्म च ऐसे सिख पैदा करूगी जिहड़े कृष्णा नाल टकराव चाहुंदे ने। जदों असी इत्थे कृष्ण भाईचारे ते कोई इस किस्म का हमला किया तो जिहड़े फॉरन च रहिंदे साढ़े सिख ने उन्हां दी नस्लकुशी जिहड़ी है एक बारी 84 वांगू इंडियन स्टेट लगातार कोशिश कर रही है, क्योंकि 1985 दे विच जिहड़ा कृष्ण कांड सी वो इस गल की शुरुआत सी कि जिहड़े फॉरन दे लोग ने वो सिखां नाल नफरत करन कि अतवादी हैगे ने, ये इत्थे वायलेंस करते ने, उस किस्म का मैसेज ये फॉरन च करा के सिखां दा बाहर जिहड़ा कतलेआम करवाउणा चाहुंदी है। साडी सारी सिख संगत नूं इस गल तो अलर्ट होना चाहिए। वाहेगुरू जी का खालसा, वाहेगुरू जी की फतेह।